ਇੱਕ ਤੱਕ ਮਾਰਨ ਆਪਾਂ ਨਹੀਂ ਹੈ, ਸਾਨੂੰ ਲਾਈਨ ਆਉਂਦੀ ਹੈ ਨਾ, ਲਾਈਨ ਲਾਣੀ ਵੀ ਆਪਾਂ 100 ਦੀ ਲਾਈਨ ਲਗਾਈ। ਰੈਕਟੈਂਗਲ ਹੀ ਬਣਾ ਲੈਣਾ ਇੱਕ, ਇੱਕ ਇੱਥੇ ਇੱਕ ਸਰਕਲ ਵੀ ਬਣਾ ਲੈਣਾ। ਠੀਕ ਹੈ, ਕਮਾਂਡ ਆਪਾਂ ਕਰਨੀ ਹੈ ਮਿਰਰ, ਆਹ ਸੀ ਮਿਰਰ। ਠੀਕ ਹੈ, ਮਿਰਰ ਲਿਆ, ਆਬਜੈਕਟ ਸਿਲੈਕਟ ਕੀਤਾ, ਐਂਟਰ। ਕਹਿੰਦਾ ਫਸਟ ਪੁਆਇੰਟ ਆਫ ਮਿਰਰ ਲਾਈਨ, ਇੱਕ ਪੁਆਇੰਟ ਏ, ਇੱਕ ਪੁਆਇੰਟ ਐਂਟਰ। ਠੀਕ ਹੈ, ਮਿਰਰ ਦੀ ਤੁਹਾਨੂੰ ਡਰਾਇੰਗ ਦਿਖਾਵਾਂ। ਕਈ ਡਰਾਇੰਗਾਂ 'ਚ ਸਾਨੂੰ ਮਿਰਰ ਯੂਜ ਕਰਨਾ ਪੈਣਾ। ਠੀਕ ਹੈ, ਇੱਕ ਬਣਾਵਾਂਗੇ, ਇੱਧਰ ਮਿਰਰ ਹੋ ਜਾਊਗਾ, ਇੱਧਰ ਮਿਰਰ ਹੋ ਜਾਊਗਾ। ਯਾਨੀ ਕਿ ਅਸੀਂ ਕਰਨਾ ਕੀ ਚਾਹੁੰਦੇ ਹਾਂ, ਸਾਡੇ ਕੋਲ ਇੱਕ ਆਬਜੈਕਟ ਹੈਗਾ। ਠੀਕ ਹੈ, ਕੁਛ ਵੀ ਬਣਾਇਆ ਜਾ ਸਕਦਾ, ਅਤੇ ਅਸੀਂ ਇਹਨੂੰ ਆਹ ਮਿਰਰ ਲਾਈਨ ਹੈ ਮੇਰੀ, ਇਹਦੇ ਅਕੋਰਡਿੰਗ ਮਿਰਰ ਕਰਨਾ। ਮਿਰਰ, ਆਬਜੈਕਟ ਸਿਲੈਕਟ, ਐਂਟਰ, ਇੱਕ ਪੁਆਇੰਟ ਏ, ਇੱਕ ਪੁਆਇੰਟ ਏ, ਅਤੇ ਮਿਰਰ ਹੋ ਜਾਊਗਾ। ਠੀਕ ਹੈ, ਜੇ ਮੇਰੀ ਮਿਰਰ ਲਾਈਨ ਕਿਸੇ ਐਂਗਲ 'ਤੇ ਹੈ ਤਾਂ ਮਿਰਰ ਵੀ ਐਂਗਲ 'ਤੇ ਹੀ ਹੋਊਗਾ। ਠੀਕ ਹੈ, ਕੋਈ ਜ਼ਰੂਰੀ ਨਹੀਂ ਮਿਰਰ ਲਾਈਨ ਹੋਵੇ ਹੀ, ਪਰ ਪ੍ਰੋਬਲਮ ਕੀ ਹੋਊਗੀ, ਜੇ ਮੈਂ ਉੱਦਾਂ ਹੀ ਹਵਾ 'ਚ ਕਲਿੱਕ ਕਰਦਾ ਤਾਂ ਮੈਨੂੰ ਇਹ ਨਹੀਂ ਪਤਾ ਲੱਗੂਗਾ ਕਿ ਕਿੰਨਾ ਡਿਸਟੈਂਸ ਹੈ ਇਹਨਾਂ ਦੇ ਵਿੱਚ। ਇਸ ਕਰਕੇ ਮਿਰਰ, ਆਬਜੈਕਟ ਸਿਲੈਕਟ, ਐਂਟਰ, ਇੱਕ ਪੁਆਇੰਟ ਏ, ਇੱਕ ਪੁਆਇੰਟ ਏ। ਠੀਕ ਹੈ, ਮਿਰਰ, ਆਬਜੈਕਟ ਸਿਲੈਕਟ, ਐਂਟਰ, ਇੱਕ ਪੁਆਇੰਟ ਏ, ਇੱਕ ਪੁਆਇੰਟ ਏ। ਠੀਕ ਹੈ, ਸਿਰਫ ਆਪਾਂ ਇਹਨਾਂ ਨੂੰ ਜੇ ਸਿਲੈਕਟ ਕਰ ਲਈਏ ਤੇ ਇਹਦਾ ਮਿਡ ਪੁਆਇੰਟ ਤੇ ਇਹਦਾ ਮਿਡ ਪੁਆਇੰਟ, ਐਂਟਰ, ਮਿਰਰ, ਇਹਦਾ ਮਿਡ ਪੁਆਇੰਟ ਤੇ ਇਹਦਾ ਮਿਡ ਪੁਆਇੰਟ। ਠੀਕ ਹੈ, ਤਾਂ ਮਿਰਰ ਹੋ ਜਾਊਗਾ। ਯਾਨੀ ਸਪੋਜ਼ ਕਰੋ ਮੇਰੇ ਕੋਲ ਇੱਥੇ ਕੋਈ ਰੈਕਟੈਂਗਲ ਹੈ ਅਤੇ ਇੱਥੇ ਕੋਈ ਸਰਕਲ ਮਾਰਿਆ, ਹੁਣ ਇਹਨੂੰ ਮਿਰਰ ਕਰ ਸਕਦਾ ਮੈਂ। ਮਿਰਰ, ਆਬਜੈਕਟ ਸਿਲੈਕਟ, ਐਂਟਰ, ਇੱਕ ਪੁਆਇੰਟ ਏ, ਇੱਕ ਪੁਆਇੰਟ ਏ, ਮਿਰਰ, ਆਬਜੈਕਟ ਸਿਲੈਕਟ। ਮਿਰਰ ਸਮਝ ਆ ਗਿਆ। ਇੱਕ ਕਮਾਂਡ ਸਾਡੇ ਕੋਲ ਹੈਗੀ ਹੈ ਕਾਪੀ, ਕਾਪੀ ਵਾਸਤੇ ਕੀ ਕਰਾਂਗੇ, ਆਹ ਕਾਪੀ ਹੈ, ਕਾਪੀ, ਆਬਜੈਕਟ ਸਿਲੈਕਟ, ਐਂਟਰ, ਇੱਕ ਪੁਆਇੰਟ ਏ, ਇੱਕ ਬੇਸ ਪੁਆਇੰਟ ਚਾਹੀਦਾ, ਇੱਕ ਡਿਸਪਲੇਸਮੈਂਟ ਪੁਆਇੰਟ ਚਾਹੀਦਾ, ਨੈਕਸਟ ਪੁਆਇੰਟ, ਨੈਕਸਟ। ਬਈ ਮਿਰਰ ਕਾਪੀ ਲਿਆ, ਕਿੱਥੋਂ ਚੱਕਣਾ ਹੈ, ਆਬਜੈਕਟ ਸਿਲੈਕਟ ਕਰੋ, ਐਂਟਰ, ਕਿੱਥੋਂ ਚੱਕਣਾ ਉਹ ਦੱਸੋ ਅਤੇ ਕਿੱਥੇ ਰੱਖਣਾ ਉਹ ਦੱਸੋ। ਬੇਸ ਪੁਆਇੰਟ ਬਹੁਤ ਇੰਪੋਰਟੈਂਟ ਹੈ, ਜੇ ਮੈਂ ਬੇਸ ਪੁਆਇੰਟ ਆਹ ਲੈ ਲਵਾਂ ਅਤੇ ਉਹ ਰੱਖਿਆ ਵੀ ਉੱਥੇ ਹੀ ਜਾਊ, ਜੇ ਮੈਂ ਬੇਸ ਪੁਆਇੰਟ ਆਹ ਲੈ ਲੈਂਦਾ ਤਾਂ ਉਹੀ ਪੁਆਇੰਟ ਰੱਖਿਆ ਜਾਊਗਾ। ਯਾਨੀ ਕਿ ਜਿੱਥੋਂ ਆਪਾਂ ਚੱਕਾਂਗੇ, ਜੇ ਮੈਂ ਦੂਰੋਂ ਚੱਕ ਲੈਂਦਾ ਤਾਂ ਰੱਖਿਆ ਵੀ ਦੂਰ ਹੀ ਜਾਊਗਾ। ਠੀਕ ਹੈ, ਨੀ ਗੱਲ ਹੋਈ ਕਾਪੀ। ਇੱਕ ਕੰਮ ਹੋਰ ਵੀ ਕਰ ਸਕਦੇ ਆਪਾਂ,
सपोज करो मैं एक लाइन लगाई, सॉरी हाँ, हुण इहनू कॉपी करांगे, कॉपी ऑब्जेक्ट सिलेक्ट एंटर बेस पॉइंट, हुण ऑर्थो ऑन कर लिया मैं, इधर नू जाना है माउस उधर करके डायरेक्शन दसनी है वैल्यू भरनी है इत्थे, मैं कहा जी 25 ते आ जावे, 50 ते आ जावे, 60 ते आ जावे, 90 ते आ जावे, जिन्नी जिन्नी वैल्यू भर के एंटर करी जावांगे उन्ने उन्ने डिस्टेंस आएगी। ठीक है, मैं एक सर्कल मारिया 10 दा, मैं कहा कॉपी इहनू उपर नू जाना है कितना, मैं कहा जी एक 25 ते आ जावे, एक 60 ते आ जावे, एक 90 ते आ जावे, एक 151 ते आ जावे। ठीक है, उन्ने उन्ने डिस्टेंस ते कॉपी हो जाएगी। कॉपी तो मूव दे विच कोई बहुत ज़्यादा फर्क नहीं है, एक माड़ा मूव ऑब्जेक्ट सिलेक्ट एंटर बेस पॉइंट डिस्प्लेसमेंट पॉइंट, कॉपी दे विच कॉपी हो जाता सीगा, इहदे विच मूव हो जाऊगा। ठीक है, कॉपी भी समझ आ गया, मूव भी समझ आ गया, मिरर भी समझ आ गया। एक कमांड चाहिए है सानू रोटेट, इनू रोटेट करना, जो ऑटोकैड च कोई भी चीज रोटेट होंगी है वो किसी बेस पॉइंट के आले दुआले होंगी है, ऑर्थो बंद करता मैं। ठीक है, कोई जरूरी नहीं है ऑन भी हो गए कोई फर्क नहीं पैंदा, मैं तो तुहानू बेस पॉइंट दिखा रहा हां भी कोई भी चीज रोटेट करनी है जेड़ा बेस पॉइंट दे दांगे ओदे आले दुआले घूमेगा। रोटेट ऑब्जेक्ट सिलेक्ट एंटर बेस पॉइंट किन्ने डिग्री, मैं कहा जी 30 डिग्री, जिथे वो सीगा ओदे तो अगे 30 डिग्री रोटेट हो जाए। रोटेट ऑब्जेक्ट सिलेक्ट एंटर बेस पॉइंट किन्ने डिग्री, मैं 50 डिग्री। ठीक है, जे मैं रोटेट करते हुए बेस पॉइंट दिता उस तो बाद इतने कॉपी है, राइट क्लिक कॉपी कर लूँ तो वो भी रहूगा नाल 60 डिग्री से हो रहूगा। ठीक है, रोटेट ऑब्जेक्ट सिलेक्ट एंटर बेस पॉइंट राइट क्लिक कॉपी 30 डिग्री। ठीक है, रोटेट भी समझ आ गया। कोई भी लाइन है, लाइन आप एक सीधी लगा लेंगे। ठीक है, तो रोटेट कर देने, रोटेट ऑब्जेक्ट सिलेक्ट एंटर बेस पॉइंट कितने डिग्री में 30 डिग्री। ठीक, मूव कॉपी रोटेट ते मिरर, चलो समझ आ गई। जे अपना प्लस च वैल्यू भरांगे तो एंटी क्लॉकवाइज चलूगी, जे असी माइनस च वैल्यू भरांगे तो क्लॉकवाइज चलूगी। ठीक, रोटेट, रोटेट भी समझ आ गया, कॉपी भी समझ आ गया। एक और चीज दसदा, इतने है सेंटर विद रेडियस, सेंटर पॉइंट दसो, रेडियस दसो। ठीक है, सर्कल आप बाद च करांगे, मैं तुहानू कुछ होर सिखाना चाहना। एक लाइन दे विच ही ऑप्शन है कि मैं एक लाइन लगाना चाहना इतों की इहदे टेंजेंट ते, टेंजेंट ते लिआउण दा एक तरीका यह है कि अपने आप ब्लिंक हुंदा है, बट कई बार ना ब्लिंक होवे तां की करना है, शिफ्ट दबा ਇੱਥੋਂ ਟੈਂਜੈਂਟ ਅਤੇ ਸਰਕਲ ਤੱਕ ਫਿਰ ਬਲਿੰਕ ਹੋਣ ਲੱਗ ਜਾਣਾ। ਯਾਨੀ ਕਿ ਮੇਰੇ ਕੋਲ ਦੋ ਸਰਕਲ ਹੋਣ ਜੇ ਅਤੇ ਮੈਂ ਦੋਨਾਂ ਦੇ ਟੈਂਜੈਂਟ ਲਾਈਨ ਲਗਾਉਣੀ ਹੈ ਤਾਂ ਲਾਈਨ ਲਓ, ਸ਼ਿਫਟ ਦਬਾ ਕੇ ਕਲਿੱਕ ਟੈਂਜੈਂਟ, ਤਾਂ ਉਹਦਾ ਸਟਾਰਟਿੰਗ ਪੁਆਇੰਟ ਉਹਦਾ ਟੈਂਜੈਂਟ ਹੋ ਜਾਊਗਾ, ਫਿਰ ਸ਼ਿਫਟ ਦਬਾ ਕੇ ਰਾਈਟ ਕਲਿੱਕ ਟੈਂਜੈਂਟ, ਤਾਂ ਉਹ ਦੋਨਾਂ ਦੇ ਟੈਂਜੈਂਟ ਲਾਈਨ ਲੱਗ। ठीक है,
ਇਹ ਸੀਗੀ ਮੂਵ ਕਾਪੀ ਰੋਟੇਟ ਅਤੇ ਮਿਰਰ।